अच्छा उस्ताद जी, मोड़ दे विच अक्सर असीं देखिया वा कि बाहर अंदर शौक करते हैं, अक्सर बंदयां दे ना कबूतर मोड़ दे विच पोटा रोक के हर जी जाते हैं, वो केड़ी वजह तो हरदे आ उस्ताद वो जी? खुश्क कबूतर हुंदा जी, जिन्ना चिकर कबूतर दे कोल पानी हुंदा ना जी, 9 10 11 बजे तक हाँ जी वो कबूतर उड़दा रहिंदा है। अच्छा जी जदों पानी खत्म हो जाता बादाम रुक जाते, लोग कहिंदे जी बादाम रोक के साडा कबूतर बह गया जी। सब तो पहले आए कबूतर नूं जी, जदों कबूतर तुसीं लाउंदे आ ना जी, हाँ उहनूं जी बिल्कुल वास्ते गर्म ना करो, उहनूं कोई मोड़ ना दिओ, उहदा सिर्फ जिस्म दा पानी पूरा करना चाहना चाहिए जी। हाँ जी खुराक उहनूं भावें 12 बजे दे दिओ, 1 बजे दे दिओ, 2 बजे दे दिओ, लेकिन जिस्म दा पानी पूरा करे, चर्बी ना मारे। अच्छा जी जदों चर्बी मारन हट जाए खुराक पा दिओ, तो सवेरे इंशाल्लाह ताला कबूतर बना के छड्डो, चंगा उड़ जाए। ओहो जी हाँ जी वो चंगा उड़ जाए। अच्छा उस्ताद जी, अच्छे कबूतर दी की पहचान आ? कोई फड़ के कोई शिकारी दस सकदा क्या, कबूतर अगर कोई 20 कबूतर फिरदे आ हाँ जी हाँ जी किसी के खुडे दे विच, हाँ जी उन्हां चो कोई एक अच्छे कबूतर दी परख करनी होवे हाँ कि जी ये कबूतर बड़ा अच्छा वा ब्लड दा भी, उहदा उस्ताद जी केड़ियां चीज़ां नूं असीं फोकस कर सकदे आ कि? कबूतर दा असल जी पर पल्ला ही चंगा होना चाहिए, अख सियाण होनी चाहिए है। हाँ जी बाकी लोग कहते जी ये पंजे खुशक आ, ये पंजे काले आ, हाँ जी पंजिया ना कोई कबूतर ने नहीं उड़ना जी, हाँ जी पर पल्ले ने कबूतर ने उड़ना, अख ना सियाणप दिखा लेनी है जी। अख आ तो दो मरा दस्ता जी, कोई निशानी मेरे को? अख, ओदा जिहड़ा अंदरला नूर आ ना जी अख दा, हाँ जी ओहदे विच कट नहीं होना चाहिए। जिस कबूतर दी अख दे नूर च इस तरह कट आ ना जी, हाँ जी वो कबूतर रात नूं घर नहीं बहिंदा जी। पिछला टाइम जिदा जिदा आउंदा लम्मा हुंदा जांदा जी। अच्छा जी जिस कबूतर दा नूर पूरा अख दे विच मतलब कट नहीं पैंदा ना जी, हाँ वो जी कबूतर शाम नूं घर ते गोल हो जांदा, बहि जांदा, ओ जाया कबूतर नहीं हुंदा, अकल रखते अकल हैं जी। रखदे वो कबूतर। बिल्कुल दोस्तों, माशाल्लाह बड़े पॉइंट दी उस्ताद उन्होंने गल कही आ कि अपना असी काफ़ी उस्तादा के इंटरव्यू किए आ, शायद कोई कम ही गल्ला इदा दियाँ दसियां वा। अच्छा उस्ताद जी, तैयारी दे अक्सर साढ़े इलाके दे फैसलाबाद जिहड़े शिकारी आ ना, वो उस्ताद जी तैयारी तो पहले कबूतरां नूं बादाम पाउण लग पैंदे आ। ये तैयारी तो पहले तुहाडा तजर्बा उस्ताद जी कबूतरबाजी का थोड़ा जिहा साडे नाल शेयर करो हाँ कि जी तैयारी तो पहले कबूतर नूं बादाम पाउणे चाहीदे आ जां कोई नहीं? तैयारी तो पहले उस कबूतर नूं बादाम पा लो जी जिहड़ा कबूतर कौड़ा आ। कौड़े तो मुराद जिहड़ा मतलब ना अपना पूरा जोर ला के जिहड़ी नस्ल बहिंदी आ ना हर वरी दे उत्ते, हाँ जी उहनूं बादाम दे लो। दूजी तीजी वरी ते उह कबूतर सिद्धा हो जाएगा तुहाडा, वो चर्बी मार जाएगा, वो कबूतर सीधा हो जाएगा। जिहड़ा कबूतर मिठे आ हाँ जी वो कबूतर फिर जाया हो जाते जी, वो 2 घंटे 3 घंटे 4 घंटे उड़ के मूँह पट लेंदे, फुल के बह जाते। हाँ जी तो असल तो कबूतर नूं जिहड़ा ना जी बादाम कबूतर दीआं 2 3 वरियां सुकियां लै के रसार करके ना जी, हाँ जी जिते 20 किलो बादाम खिलाने आ ना जी तुसीं हाँ जी कबूतर नूं, उस कबूतर नूं 2 किलो खिला दिओ, वो 20 किलोआं दे बराबर आ जाता। बिल्कुल जी। अच्छा उस्ताद जी, जिहड़े कबूतर असीं मोड़ विच छड्दे हाँ हाँ, जी मोड़ दे विच कबूतर जिन्हें ढेर बादाम खाधे होण वो उस्ताद जी कम दिंदा, या जिन्हें थोड़ियां गिरियां भी खाधियां होण वो भी कबूतर कम दे मोर च देंदा? खराकया लाल आ कबूतर ही जाते कम दिंदा जी, खराकिया कबूतर ही? मोर च खराकया कबूतर ही कम दिंदा जी, थोड़ी जी खुराक जिहड़ी है ना जी, हाँ जी खुराकां ही जिहड़ियां ना जी हाँ जी अड़ाउंदियां कबूतरां नूं, बिल्कुल जी। ते खुराक चंगी होनी चाहीदी मोर वाले कबूतर वास्ते। ते उस्ताद जी, जिहड़ा गर्मी दे विच आपां गाला दिंदे आ, हाँ जी उहदा की फायदा ते की नुकसान आ? कोई फायदा नहीं जी गाले दा, गाले दा कोई फायदा नहीं जी? कोई फायदा नहीं जी गाले दा, तुसीं एवें उस्ताद शिकारी दे ही जांदे आ, जे देना एक दो गाले दे लो बस जी, हाँ आ जी जिहड़ा हर वरी ते गाला देना, इहदे नाल कबूतर जिहड़ा ना जी ओह सड़ जांदा आ, कबूतर उड़दा घट आ। हाँ जी असीं कहिंदे इहनूं खुराक दिओ, इहदे अंदर बादाम सोने दा वर्क, चांदी दा वर्क, ये वो अगे पिछे, हाँ जी लेकिन ओह कबूतर नूं तलखी करा दिंदे जी। देना ते मतलब बाजी तो 2 4 दिन पहले 2 गाले जिहड़े आ ना जी हाँ जी वो दे लो, वो भी वर्क सोने दा, इत्थे ना ही है जी सोने दा वर्क आ, हाँ जी बिल्कुल ते उस्ताद अब जी ये अब वो आ लब्भे, वो भी जे असल लब्भे आ ते वो तुसीं ओहदा बना के 2 गाले जिहड़े आ ना नागे वाले देना हाँ जी दे लो। अपने इधर दे वीर आ जिहड़े लैंदे पंजाब वाले, बकरी दा दुध भी दिंदे आ, जी उहदे मतलब थोड़ा जिहा दसो सानू कि उह देणा चाहीदा वा जां कोई नहीं? दे देना चाहिए जी, दे सौंफ पा के वाला दे के ना जी, हाँ जी ते दे लो उहदे की फायदे आ उस्ताद जी? ओहदी अंदर दी जिहड़ी एक किस्म दा जिहड़ा दुध आ ना जी, हाँ जी ये बहुत शिकारियों को पता ही नहीं इहदा फायदा की है जी। अच्छा जी जिहड़ा दुध आ ना जी, दुध असल जलाब कबूतर दुध आ, अंदरों कबूतर नूं साफ कर देंदा, नूं जी? कबूतर नूं साफ कर देंदा, तलखी मुका देंदा कबूतर। हाँ जी हाँ जी।
सही हो गया। अच्छा उस्ताद जी, कुछ जिंदगी दी कोई यादगार बाजी होवे, तुसी कितने कबूतर छड़िया होवे, कोई यादगार कह लो कि जिदा बंदा कहिंदा कि यार इत्थे बड़ी चस आई, अच्छा वो साडे वेखण वाले वीरां दा उस्ताद जी शेयर करो अज, कोई सीधा छड़िया होवे जां कोई पिंड दे विच कोई आड़ फास इदां दी होवे, क्योंकि मुखालफ उस्ताद जी कोई टाकरे दा कोई धड़ल्ले दा जिहनूं आपां धड़ल्ले दे, कहिंदे आ। धड़ल्ले चंगे शिकारी है जी मेरे पिंड दे, हाँ जी माशाल्लाह जी हाँ सारे, जी ते चंगा ही शिकार होया इत्थे। ते आ जिहड़ा कबूतर मैं तुहानूं दिखालदा जी, अपना शाख है जी, अच्छा जी 100 बाजी सी साडी जी, हाँ जी ते पहलियां 7-8 बाजियां इह कबूतर मैं छड्या जी, ते 7-8 बिन होया जी कबूतर मेरा। 2023 च उस्ताद जी। नहीं नहीं जी, हाँ इह जी 18 तकरीबन 2018 च जी, ਦੇ ਵਿੱਚ ਇੱਥੋਂ ਹੀ ਲੱਗੀਆਂ ਸੀ ਉਸਤਾਦ ਇੱਥੋਂ ਜੀ, ਪਿੰਡ ਦੀਆਂ ਸੀ ਜੀ ਸਾਡੇ ਤੇ ਦੀਆਂ, ਕੀ ਮੋਢ ਸੀ ਉਸਤਾਦ ਜੀ ਉਦੋਂ ਬਾਜੀਆਂ ਉਦੋਂ ਦਾ, ਮੋਢ ਸੀ ਤੇ 2000 ਜੀ, ਤੇ 100 ਬਾਜੀ ਉਸਤਾਦ ਜੀ, 100 ਬਾਜੀ ਸੀ ਜੀ, ਬਾਜੀ ਰੋਜ਼ ਦੀ ਸੀ ਜਾਂ ਨਾਗੇ ਦੀ ਸੀ ਜਾਂ ਰੋਜ਼ ਤਿੰਨ ਜੀ ਬਾਜੀਆਂ? ਤਿੰਨ ਵੀ ਉੜਦੀਆਂ ਸੀ, ਦੋ ਵੀ ਇੱਕ ਵੀ। ਅੱਛਾ ਹਾਂਜੀ ਸਹੀ ਹੋ ਗਿਆ ਦੋਸਤੋ, ਮਾਸ਼ਾਅੱਲਾ ਉਸਤਾਦ ਹੁਣਾਂ ਦੇ ਕਬੂਤਰਾਂ ਦਾ ਵੀ ਤੁਹਾਨੂੰ ਸ਼ੌਕ ਕਰਵਾਵਾਂਗੇ, ਤੇ ਬਾਕੀ ਉਸਤਾਦ ਜੀ ਕੋਈ ਹੋਰ ਕੋਈ ਅੱਛੀ ਜੀ ਕੋਈ ਆਪਣਾ ਕਬੂਤਰ ਬਾਜੀ ਦੇ ਮਤਲਬ ਕੋਈ ਟਿਪ ਤੁਸੀਂ ਦੇਣੀ ਹੋਵੇ ਸਾਡੇ ਅੱਛੀ ਵੀਰਾਂ ਨੂੰ? ਕਬੂਤਰਬਾਜ਼ੀ ਇਹ ਆ ਜੀ, ਕਬੂਤਰਬਾਜ਼ੀ ਅਸਲ ਤਾਂ ਜਿਹੜਾ ਹੈ ਨਾ ਜੀ, ਸ਼ੌਕ ਹਾਂਜੀ ਬਹੁਤ ਅੱਛਾ ਹੈ, ਲੋਕਾਂ ਨੇ ਬਦਨਾਮ ਕੀਤਾ ਹੈ ਜੀ, ਬਿਲਕੁਲ ਉਸਤਾਦ ਸਾਡਾ ਜੀ ਫੜ ਲਿਆ ਦੇਣਾ ਨਹੀਂ, ਹਾਂਜੀ ਬੇਈਮਾਨੀ ਕਰ ਲਈ, ਦੂਸਰੀ ਜਗ੍ਹਾ ਇੱਕ ਜਗ੍ਹਾ ਦੇ ਕਬੂਤਰ ਨਿਕਲਿਆ ਘਰੋਂ ਲਿਆ ਕੇ ਦੁਬਾਰਾ ਫਿਰ ਛੱਡ ਲਿਆ, ਹਾਂਜੀ ਲੇਕਿਨ ਅਸਲ ਤਰੀਕਾ ਤਾਂ ਇਹੀ ਆ ਜੀ, ਜੇ ਤੁਹਾਡਾ ਹਾਰ ਗਿਆ ਉਹਨੂੰ ਖੁਸ਼ੀ ਨਾਲ ਹਾਰ ਮੰਨ ਲਓ, ਮੇਰਾ ਬਿਲਕੁਲ ਹਾਰ ਜੀ, ਗਿਆ ਜੀ, 100 ਬਾਜੀ ਦਾ ਵੀ ਇੱਕ ਤੇ ਰਿਕਾਰਡ ਆ, ਬਾਕੀ ਲੋਕ ਕਰਦੇ ਆ ਜੀ, ਬਿਲਕੁਲ ਜੀ ਤੇ ਇਹ ਮਤਲਬ ਸ਼ੌਕ ਕਰੋ ਅੱਛੇ ਤਰੀਕੇ ਨਾਲ, ਜਿਹਦਾ ਜਿੱਤਦਾ ਉਹਨੂੰ ਕਹੋ ਸ਼ਾਬਾ ਵੀ ਤੇਰਾ ਅੱਛਾ ਜਿੱਤਿਆ, ਹਾਂਜੀ ਅਸੀਂ ਅਗਲੀ ਵਾਰੀ ਤੇਰੇ ਨਾਲ ਕੋਈ ਚੰਗਾ ਛੱਡਾਂਗੇ, ਜੇ ਕਿਸੇ ਨਾਲ ਬਾਜੀਆਂ ਜਾਂ ਦੜਾ ਵਾ ਨਾ ਉਹਨਾਂ ਬਹਿ ਕੇ ਗੱਪਾਂ ਛੱਪਾਂ ਮਾਰੋ, ਉਹਦੇ ਨਾਲ ਦੁਸ਼ਮਣੀ ਨਾ ਕਰੋ। ਕਬੂਤਰਬਾਜ਼ੀ ਦੀ ਦੋਸਤੋ, ਮਾਸ਼ਾਅੱਲਾ ਉਸਤਾਦ ਹੁਣਾਂ ਨੇ ਬੜੀ ਅੱਛੀ ਗੱਲ ਕਹੀ ਆ, ਕਬੂਤਰਬਾਜ਼ੀ ਦੀ ਮੁਖਾਲਫਤ ਕਬੂਤਰ ਨਾਲ ਹੀ ਹੋਣੀ ਚਾਹੀਦੀ ਆ। ਕਬੂਤਰਾਂ ਉਹਦੀ 100 ਹੀ ਉੜੀ ਮਾਸ਼ਾਅੱਲਾ ਜੀ, ਅੱਛਾ ਤੇ ਜੀ ਬਹੁਤ ਚੰਗੇ ਤਰੀਕੇ ਨਾਲ ਉੜੀ, ਔਰ ਪੂਰੇ ਇਲਾਕੇ 'ਚ ਪਤਾ ਲੱਗਾ ਜੀ, 67 ਚੱਕ ਦੇ ਵਿੱਚ 100 ਬਾਜੀ ਲੱਗੀ ਸੀ, ਤੇ 100 ਦੀ 100 ਹੀ ਉੜੀ ਆ, ਰੌਲਾ ਨਹੀਂ ਬਣਿਆ ਕੋਈ ਵੀ, ਉਸਤਾਦ ਜੀ ਇੱਕ ਘਰ 'ਚੋਂ ਇੱਕ ਕਬੂਤਰ ਹੀ ਛੱਡ ਰਹੇ ਸੀ? ਇੱਕ ਘਰ 'ਚੋਂ ਮਤਲਬ ਇੱਕ ਬਾਜੀ ਦੇ, ਦੋ ਕਬੂਤਰ ਇੱਕ ਬੰਨੇ ਉੜੇ ਆ ਨਾ, ਤੁਸੀਂ ਇੱਕ ਕਬੂਤਰ ਵੀ ਦੋ ਕਬੂਤਰਾਂ ਨਾਲ ਪੱਕਾ ਕਰ ਸਕਦੇ ਸੀ, ਵੀ ਮੇਰਾ ਇੱਕੋ ਕਬੂਤਰ ਜਿਹੜਾ ਦੋ ਨਾਲ ਪੱਕਾ ਆ, ਦੋਨਾਂ ਨੂੰ ਹਰਾਊਗਾ ਤਾਂ ਮੇਰਾ ਜਿੱਤਣਾ, ਜੇ ਮੇਰਾ ਇੱਕ ਤੋਂ ਹਾਰ ਗਿਆ ਤਾਂ ਹਾਰ ਗਿਆ। ਸਹੀ ਹੋ ਗਿਆ ਹਾਂਜੀ ਉਹ ਫਿਰ ਪਰਲੇ ਅਮੈਰ ਭਾਈ, ਉਹਨਾਂ ਕੋਲ ਉਹਨਾਂ ਦੇ ਪਿੰਡ ਦੀ ਮਾਲੂਮਾਤ ਲੈ ਲਈ ਸੀ ਬਾਕੀ ਆ, ਚਲੋ ਸਾਡੇ ਨਾਲ ਬੈਠੇ ਆ ਸਾਡੇ ਵੀਰ ਅਮੈਰ ਵੀਰ, ਇਹਨਾਂ ਨਾਲ ਅਸੀਂ ਇਹਨਾਂ ਨੂੰ ਪੁੱਛਦੇ ਆ ਜੀ, ਜਿਹੜਾ ਇਹਨਾਂ ਨੂੰ ਕਬੂਤਰਬਾਜ਼ੀ ਦਾ ਸ਼ੌਕ ਆ। ਆ ਹਾਜੀ ਸਾਹਿਬ ਜੀ, ਇੱਥੇ ਨਾਲ ਸਲਾਮ ਅਲੈਕਮ ਜੀ। ਵਾਲੇਕਮ ਸਲਾਮ। ਮਹਿਰ ਭਾਈ ਕੀ ਹਾਲ ਚਾਲ ਆ? ਬਸ ਵਧੀਆ ਮਾਸ਼ਾਅੱਲਾ। ਮਹਿਰ ਭਾਈ ਕਿਹੜੇ ਪਿੰਡ ਤੋਂ ਤੁਸੀਂ ਸ਼ੌਕ ਕਰਦੇ ਆ? ਮੇਰਾ 120 ਚੱਕ ਨਾ ਤਾਂ 120 ਚੱਕ। ਜੀ ਤੁਹਾਨੂੰ ਬਾਈ ਜੀ ਜਿਹੜਾ ਕਬੂਤਰਬਾਜ਼ੀ ਦਾ ਸ਼ੌਕ ਪਿਆ ਵਾ, ਜੀ ਕਿਹਦੇ ਵੱਲ ਦੇਖ ਕੇ ਸ਼ੌਕ ਲੱਗਿਆ ਤੁਹਾਨੂੰ? ਬਚਪਨ 'ਚ ਛੋਟੇ ਸੀਗੇ, ਇੱਕ ਦੂਸਰੇ ਵੱਲ ਦੇਖ ਦੂ ਕੇ ਇਸ ਤਰ੍ਹਾਂ ਸ਼ੌਕ ਪੈ। ਅੱਛਾ ਜੀ ਹਾਂਜੀ ਮਾਸ਼ਾਅੱਲਾ। ਤੁਸੀਂ ਉਸਤਾਦ ਹੁਣਾਂ ਨਾਲ ਕਿੰਨੇ ਕੁ ਸਾਲ ਹੋ ਗਏ ਉਸਤਾਦ ਹੁਣਾਂ ਨਾਲ ਅਟੈਚ ਹੋਏ ਆ? ਨਾ ਨਾ ਕਾਫੀ ਦੇਰ ਹੋ ਗਈ ਮਾਸ਼ਾਅੱਲਾ, ਤਕਰੀਬਨ 12-14 ਸਾਲ ਹੋ ਜਾਂਦੇ ਅਟੈਚ। ਅੱਛਾ ਜੀ, ਉੱਥੇ ਤੁਹਾਡੇ ਪਿੰਡ ਬਹੁਤ ਅੱਛਾ ਸ਼ੌਕ ਹੁੰਦਾ ਬਹੁਤ ਵਾ। ਅੱਛਾ ਸ਼ੌਕ ਹੋ ਰਿਹਾ। 2023 ਦੇ ਵਿੱਚ ਤੁਸੀਂ ਕਿਸੇ ਨਾਲ ਬਾਜ਼ੀਆਂ ਲਾਈਆਂ ਜਾਂ ਪੁਆਇੰਟਾਂ ਜੀ ਕਬੂਤਰ ਨਹੀਂ ਛੱਡੇ? ਦੜੇ ਹੀ ਉੜਦੇ, ਬਾਜ਼ੀਆਂ ਨਹੀਂ, ਦੜਿਆਂ ਛੱਡਿਆ ਜੀ? ਦੜੇ 'ਚ ਹੀ ਉੜਦੇ। ਕਿੰਨੇ ਪੁਆਇੰਟ ਬਾਈ ਜੀ ਉੱਥੇ ਰੱਖੇ ਗਏ ਸੀ? ਇਸ ਟਾਈਮ 2023 ਦੇ ਵਿੱਚ 8 ਪੁਆਇੰਟ ਰੱਖੇ ਸੀਗੇ, ਹਾਂਜੀ, ਤੇ ਮੌਸਮ ਦੀ ਖਰਾਬੀ ਨਾਲ ਵਜ੍ਹਾ 6 ਪੁਆਇੰਟ ਉੱਡੇ। ਅੱਛਾ ਜੀ, ਹਾਂਜੀ ਤੁਸੀਂ 6-6 ਸਾਲ ਆ? ਅਸੀਂ 6-6 ਸਾਲ ਆ। ਉਹਨਾਂ ਦਾ ਬਾਈ ਜੀ ਕੀ ਰਿਜ਼ਲਟ ਰਿਹਾ ਵਾ? ਉਹਨਾਂ ਦੇ ਵਿੱਚੋਂ ਬਾਈ ਦੋ ਆਪਣੇ ਆਖਰੀ ਹਾਰ ਗਏ, ਅੱਛਾ ਜੀ, ਤੇ ਦੋ ਅਸੀਂ ਵਿਨ ਕਰ ਲਏ, ਇੱਕ 5ਵੇਂ ਦਿਨ ਵਿਨ ਕੀਤਾ ਅਸੀਂ, ਹਾਂਜੀ, ਤੇ ਇੱਕ ਦੂਸਰੇ ਦਿਨ ਵਿਨ ਕੀਤਾ, ਅੱਛਾ ਜੀ, ਦੋ ਜਿਹੜੇ ਉਹ ਦੋਵਾਂ ਤਿੰਨਾਂ ਥੱਲੇ ਹਾਰ ਗਏ ਕਬੂਤਰ, ਦੂਸਰਿਆਂ ਦੋਵਾਂ ਦੜਿਆਂ ਦੇ। ਕਦੀ ਬਾਹਰ ਨਿਕਲ ਕੇ ਵੀ ਤੁਸੀਂ ਸ਼ੌਕ ਕੀਤਾ? ਕਾਫੀ ਸ਼ੌਕ ਕੀਤਾ। ਉਹਦੇ ਮਤਲਬ ਥੋੜ੍ਹਾ ਜਿਹਾ ਸਾਡੇ ਵੇਖਣ ਵਾਲੇ ਵੀਰਾਂ ਨੂੰ ਦੱਸੋ ਕਿ ਕਿਹੜੇ ਪਿੰਡ ਜਾ ਕੇ ਤੁਸੀਂ ਸ਼ੌਕ ਕਰਦੇ ਰਹੇ ਆ? ਤਕਰੀਬਨ ਨਾਲ ਨਾਲ ਦੇ ਜਿੰਨੇ ਵੀ ਪਿੰਡ ਆ ਸਾਰਿਆਂ 'ਚ ਸ਼ੌਕ ਕੀਤਾ, ਅੱਛਾ ਚੁਰੰਜਾ ਜੀ, ਸ਼ੰਕਰ 'ਚ ਵੀ ਇਕੱਠੇ ਡਾਏ ਕਬੂਤਰ ਬਾਈ ਉਹਨਾਂ ਦੇ ਨਾਲ, ਹਾਂਜੀ, ਰੋਡੀ 'ਚ ਵੀ ਡਾਏ ਆ, ਪਰ 60 ਚੱਕ ਆ ਉੱਥੇ ਵੀ ਡਾਏ ਆ। ਜਿਹੜੇ ਪਹਿਲੇ ਵਕਤਾਂ ਦੇ ਖਿਲਾੜੀ ਸੀ, ਹਾਂਜੀ ਹਾਂਜੀ, ਲੇਜੈਂਡ ਖਿਲਾੜੀ, ਕਿਹੜੇ ਕਿਹੜੇ ਉਸਤਾਦ ਜੀ ਪਿੰਡ ਦੇ ਤੇ ਕਿਹੜੇ ਕਿਹਨਾਂ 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 ਨਾਲ ਤੁਸੀਂ ਸ਼ੌਕ ਉਸਤਾਦ ਜੀ ਕੀਤਾ? ਸਾਡੇ ਜੀ ਪਿੰਡ ਦੇ ਜਿਹੜੇ ਸੀਗੇ ਨਾ ਜੀ, ਹਾਂਜੀ, 67 ਚੱਕ ਦੇ, ਅੱਛਾ ਜੀ, ਬਾਬਾ ਨਵਾਬ ਸੀ ਜੀ ਹੁੱਕੀ ਵਾਲਾ ਹਾਂਜੀ, ਜੀ, ਉਸ ਤੋਂ ਬਾਅਦ ਬਾਬਾ ਮੰਨਾ ਸੀ ਜੀ, ਹਾਂਜੀ, ਇਹ ਸਾਡੇ ਦੋਸਤ ਸੀ ਵੀ ਸੀ, ਸਾਡੇ ਹਮ ਉਮਰ ਵੀ, ਮਤਲਬ ਸਾਡੇ ਤੋਂ ਜ਼ਿਆਦਾ ਉਮਰ ਸੀ ਇਹਨਾਂ ਦੀ, ਹਾਂਜੀ, ਵਡੇਰੇ ਸੀ ਸਾਡੇ, ਇਹਨਾਂ ਦੀ ਇੱਜ਼ਤ ਕਰੀ ਦੀ ਸੀਗੀ, ਸਾਰਾ ਕੁਝ ਕਰੀ ਦਾ ਸੀ। ਇੱਕ ਬਾਬਾ ਅੰਮੀ ਸੀ ਜੀ, 32 ਚੱਕ ਵਾਲਾ, ਬਿਲਕੁਲ ਜੀ, ਇੱਕ ਸਰਵਰ ਲੰਬੜਦਾਰ ਆ ਜੀ, 27 ਚੱਕ ਵਾਲਾ,
ਬਾਬਾ ਗੁਲਜ਼ਾਰ ਸੀ ਜੀ। ਬਾਬਾ ਗੁਲਜ਼ਾਰ ਹਾਂ ਜੀ ਦੋਸਤੋ, ਹਾਂਜੀ ਹਾਂ ਜੀ। ਅਤੇ ਇਹ ਸਾਰੇ ਜਿੰਨੇ ਸੀ ਨਾ ਜੀ, ਇਹ ਸਾਰੇ ਸਾਡੇ ਵੀਰ ਵੀ ਸੀ ਅਤੇ ਸ਼ੌਕ ਸ਼ਿਕਾਰ ਵੀ ਸਾਡਾ ਇਕੱਠਾ ਹੀ ਸੀ। ਹਾਂਜੀ ਅਤੇ ਠਾਹਰ ਚੱਕ ਵਾਲੇ ਜਿਹੜੇ ਸਾਨੂੰ ਦੱਸਿਆ ਬਾਈ ਸਲਾਮ ਜੀ, ਹਾਂਜੀ ਉਹ ਵੱਡਾ ਭਾਈ ਸੀ ਸਾਡਾ, ਉਸਤਾਦ ਵੀ ਸੀਗਾ ਅਤੇ ਰਲ ਮਿਲ ਕੇ ਸ਼ੌਕ ਵੀ ਕਰੀ ਜਾਈ ਸਾਰੀ ਜ਼ਿੰਦਗੀ ਉਹਦੇ ਨਾਲ ਹੀ ਅਸੀਂ ਨਾ ਜੀ ਹਾਂਜੀ ਇਕੱਠੇ ਲੰਘਾਈ ਆ। ਜਿੱਦਣ ਦੇ ਉਹ ਫੌਤ ਹੋਏ ਅਸੀਂ ਘਰ ਛਤਰੀ ਨਹੀਂ ਲਾਈ ਜੀ, ਬੱਚੇ ਬੁੱਚੇ ਕਢਾਈ ਦੇ ਆ, ਸ਼ਾਗਿਰਦਾਂ ਨੂੰ ਦੇ ਦਈਦੇ ਆ, ਲੇਕਿਨ ਸ਼ੌਕ ਸ਼ਿਕਾਰ ਘਰ ਖਤਮ। ਵੀ ਯਾਨੀ ਕਿ ਬਾਹਰ ਸ਼ਾਗਿਰਦਾਂ ਵਾਲੀ ਸ਼ੌਕ ਕਰਦੇ ਆ ਸ਼ਾਗਿਰਦਾਂ ਜੀ, ਜਿੱਦਣ ਦਾ ਭਾਈ ਸਾਡਾ ਉਸਤਾਦ ਵੀ ਸਮਝ ਲਓ ਭਰਾ ਵੀ ਸਮਝ ਲਓ ਜੀ, ਹਾਂਜੀ ਉਹ ਫੌਤ ਹੋਇਆ ਅਸੀਂ ਘਰ ਛਤਰੀ ਨਹੀਂ ਲਾਈ। ਲਾਲਾ ਆਰਫ 65 ਵਾਲਾ, ਲਾਲਾ ਆਰਫ ਜੀ ਹਾਂਜੀ ਸਾਡੇ ਇਲਾਕੇ ਦਾ ਮਸ਼ਹੂਰ ਉਸਤਾਦ ਸੀ ਜੀ, ਬਿਲਕੁਲ ਜੀ, ਉਹ ਵੀ ਫੌਤ ਹੋ ਗਿਆ ਜੀ। ਇਹ ਸਾਡੇ ਸ਼ੌਕ ਸ਼ਿਕਾਰ ਵਾਲੇ ਬੇਲੀ ਸੀ ਸਾਰੇ। ਅੱਛਾ ਉਸਤਾਦ ਜੀ, ਤੁਸੀਂ ਮੈਸੇਜ ਦੇਣਾ ਸੀ, ਤੁਹਾਡਾ ਸ਼ਾਗਿਰਦ ਸੀ ਕੋਈ ਬਾਹਰ ਆਪਣਾ ਕੈਨੇਡਾ 'ਚ ਕਿੱਥੇ, ਸਾਡੇ ਵੀਰ ਦੱਸਦੇ ਸੀ, ਹਾਂਜੀ ਹਾਂਜੀ, ਉਹਨਾਂ ਨੂੰ ਕੋਈ ਤੁਸੀਂ ਮੈਸੇਜ ਦੇਣਾ ਕੋਈ, ਅੱਛਾ ਆ ਉਸਤਾਦ ਜੀ ਸ਼ਾਇਦ ਉਹ ਵੀ ਸਾਡੀ ਵੀਡੀਓ ਵੇਖਣ, ਦਿਓ ਕੋਈ ਮੈਸੇਜ ਜੀ। ਚੀਨਾ ਸਾਹਿਬ, ਚੀਨਾ ਸਾਹਿਬ ਆ ਜੀ ਇੰਡੀਆ ਦੇ ਲੁਧਿਆਣੇ ਦੇ, ਇਹ ਜ਼ਿਲ੍ਹਾ ਲੁਧਿਆਣਾ, ਜ਼ਿਲ੍ਹਾ ਲੁਧਿਆਣਾ, ਤੇ ਪਿੰਡ ਉਸਤਾਦ ਜੀ ਸ਼ਹਿਰ ਦੇ ਹੀ ਆ ਜੀ ਉਹ। ਅੱਛਾ ਜੀ, ਅਤੇ ਉਹ ਸ਼ਾਗਿਰਦ ਆ ਜੀ ਮੇਰੇ ਤਕਰੀਬਨ ਸਾਲ ਡੇਢ ਦਾ, 2 ਸਾਲ ਤੋਂ। ਅੱਛਾ ਜੀ, ਬਹੁਤ ਅੱਛੇ ਇਨਸਾਨ ਆ ਜੀ। ਹਾਂਜੀ, ਅਤੇ ਬਸ ਇਹੀ ਉਹਨਾਂ ਵਾਸਤੇ ਆ ਜੀ ਮੈਸੇਜ ਕਿ ਮੈਸੇਜ ਕਿ ਅੱਛਾ ਉਹ ਕਬੂਤਰ ਇੱਥੋਂ ਆਂਡੇ ਉਂਡੇ ਵੀ ਭੇਜੇ ਆ, ਬੱਚੇ ਬੁੱਚੇ ਕਢਾਏ ਆ ਉਹਨਾਂ ਨੇ। ਹਾਂਜੀ, ਅਤੇ ਬਾਕੀ ਸ਼ੌਕ ਸ਼ਿਕਾਰ ਉਹਨਾਂ ਦਾ ਇੰਡੀਆ 'ਚ ਵੀ ਹੈ। ਆਂਡੇ ਉਸਤਾਦ ਜੀ ਇੱਥੋਂ ਭੇਜੇ ਤੁਸੀਂ? ਇੱਥੋਂ ਭੇਜੇ ਆ ਜੀ, 2 ਵਾਰੀ ਭੇਜੇ ਜੀ। ਇਹ ਨਨਕਾਣਾ ਸਾਹਿਬ? ਨਹੀਂ, ਹਾਂਜੀ ਡਾਇਰੈਕਟ ਜੀ, ਕਿ ਡਾਇਰੈਕਟ ਜੀ ਕੈਨੇਡਾ ਉੱਥੇ ਹੁੰਦੇ ਆ ਨਾ ਲੁਧਿਆਣੇ ਵਾਲੇ? ਅੱਛਾ ਜੀ, ਅੱਛਾ ਜੀ, ਅਤੇ ਉੱਥੇ ਕਢਾਏ ਕਢੂਏ ਬੱਚੇ ਬੁੱਚੇ ਉਹਨਾਂ ਨੇ ਜੀ, ਮਾਸ਼ਾਅੱਲਾ ਹੁਣ ਸ਼ੌਕ ਬਣ ਗਿਆ ਉਹਨਾਂ ਦਾ। ਬਿਲਕੁਲ ਜੀ, ਅਤੇ ਗੱਪਸ਼ੱਪ ਹੁੰਦੀ ਰਹਿੰਦੀ ਸੀ, ਸਹੀ ਹੋ ਗਿਆ। ਬਾਕੀ ਦੋਸਤੋ, ਮਾਸ਼ਾਅੱਲਾ ਸਾਡੇ ਨਾਲ ਸਾਡੇ ਵੀਰ ਆ ਡਾਕਟਰ ਮੁਜੰਬਲ ਸਾਹਿਬ, ਇਹਨਾਂ ਨਾਲ ਪੁੱਛਾਂਗੇ ਕਿ ਇਹਨਾਂ ਦਾ ਇੱਕ ਰਿਕਾਰਡ ਕਾਇਮ ਬੱਚਾ, ਮਾਸ਼ਾਅੱਲਾ 6 ਦਿਨ ਉਹਨਾਂ ਨੇ ਬਦਾਮ ਖਾਧੇ ਆ, ਅਤੇ ਉਹਦੇ ਮੁਤਲਕ ਅਸੀਂ ਡਾਕਟਰ ਸਾਹਿਬ ਹੁਣਾਂ ਕੋਲੋਂ ਪੁੱਛਾਂਗੇ ਕਿ ਕਿੱਥੇ ਉੱਡਦਾ ਰਿਹਾ ਉਹ, ਕਿੰਨੇ ਦੜਿਆਂ ਛੱਡਿਆ। ਸਲਾਮਾਂ ਅਲੈਕਮ ਜੀ। ਵਾਲੇਕੁਮ ਸਲਾਮ ਡਾਕਟਰ ਸਾਹਿਬ, ਕੀ ਹਾਲ ਚਾਲ ਆ? ਬਿਲਕੁਲ ਠੀਕ ਠਾਕ ਜੀ, ਅੱਲਾ ਡਾਕਟਰ ਸਾਹਿਬ, ਤੁਸੀਂ ਮਾਸ਼ਾਅੱਲਾ ਦੱਸਦੇ ਸੀ ਕਿ ਬੜਾ ਅੱਛਾ ਸ਼ੌਕ ਕੀਤਾ ਵਾ, ਅਸੀਂ ਥੋੜ੍ਹਾ ਜਿਹਾ ਚਲੋ ਅੱਜ ਸਾਡੇ ਵੀਰਾਂ ਨੂੰ ਵੀ ਦੱਸੋ ਕਿ ਤੁਹਾਡਾ ਬੱਚਾ ਜਿਹੜਾ 6 ਦਿਨ ਤੁਸੀਂ ਦੱਸਦੇ ਕਿ ਉਹਨੂੰ ਬਦਾਮ ਪਾਏ। ਚੱਕ ਨੰਬਰ 68 ਚੱਕ ਅਸੀਂ ਦੜਾ ਰੱਖਿਆ ਸੋਨੇ ਦੀਆਂ ਝਾਂਜਰਾਂ ਦਾ ਜੀ। ਅੱਛਾ ਜੀ, 6 ਦਿਨ ਬੱਚੇ ਨੂੰ ਸਾਂਭ ਕੇ ਬਦਾਮ ਪਾ ਕੇ ਜੀ, 7ਵੇਂ ਦਿਨ ਨਾਗਾ ਪਾਇਆ ਵਾ, 8ਵੇਂ ਦਿਨ ਦੜੇ ਦੇ ਵਿੱਚ ਛੱਡਤਾ। ਅੱਛਾ ਜੀ, 3 ਦਿਨ ਜੀ ਔਰ ਸ਼ਾਮ ਟਾਈਮ ਹੀ ਬੈਠਾ। ਅੱਛਾ, ਛਤਰੀ ਲਾ ਕੇ ਭੜਕਾਈ ਦੇ ਦੇ ਕੇ ਲਾਇਆ ਬੱਚੇ ਨੂੰ। ਤੀਸਰੇ ਦਿਨ ਵੀ ਤੀਸਰ ਆਪਣਾ ਤੀਸਰ ਚ ਜੁੱਤੇ ਆ ਵਾ, 64 ਦੇ ਵਿੱਚ 3ਰੇ ਨੰਬਰ ਤੇ ਆਇਆ ਜੀ। ਅੱਛਾ ਜੀ, ਪਹਿਲੇ ਦਿਨ ਜਿਸ ਦਿਨ ਛੱਡਿਆ ਉਸ ਦਿਨ ਹੀ ਉਹਨੂੰ ਪਾਣੀ ਦਿੱਤਾ। ਹਾਂਜੀ, ਸਭ ਕੁਛ ਉਦਣ ਹੀ ਉਹਦੇ ਨਾਲ ਕੀਤਾ ਜੀ। ਹਾਂਜੀ, ਤੇ ਬਹੁਤ ਅੱਛੀ ਪਰਵਾਜ਼ ਦਿੱਤੀ ਬੱਚੇ ਨੇ। ਉਹ ਡਾਕਟਰ ਸਾਹਿਬ ਬੱਚਾ ਕਿਹੜੇ ਆਰਾਂ ਦਾ ਸੀ, ਕਿਹਨਾਂ ਕੋਲੋਂ ਲੈ ਗਿਆ? ਉਹ ਹਾਜੀ ਸਾਹਿਬ ਕੋ ਆਏ ਜੀ, ਦੋਨੇ ਕਬੂਤਰ ਕਬੂਤਰੀ ਜੀ। ਅੱਛਾ ਜੀ, ਮੇਨ ਵੱਡੇ ਕਬੂਤਰਾਂ ਚੋਂ ਹਾਜੀ ਸਾਹਿਬ ਦੇ। ਹਾਂਜੀ, ਸ਼ਾਖਾ ਕਬੂਤਰ ਆ ਉਹਦਾ ਪੱਠਾ ਜੀ, ਉਹਦਾ ਗਾਂ ਬੱਚਾ ਸੀ। ਹਾਂਜੀ, ਔਰ ਉਹ ਤੋਂ ਪਹਿਲੇ ਵੀ ਅੜਾਏ ਆ, ਬਹੁਤ ਅੱਛੀ ਪਰਵਾਜ਼ ਦਿੱਤੀ। ਤੀਸਰੀ ਚੌਥੀ ਵਾਰੀ ਦੇ ਵਿੱਚ ਨਾ ਚੰਗੇ ਕਬੂਤਰ ਨੂੰ ਮਸਲਨ ਕੇ ਫੜਦੇ ਆ। ਤੇ 2024 ਤੁਸੀਂ ਕਿੱਥੇ ਸ਼ੌਕ ਕਰ ਰਹੇ ਆ? 2024 ਚ 15 ਬਾਜ਼ੀਆਂ ਪਈਆਂ ਜੀ 68 ਚੱਕ, 10,000 ਰੁਪਇਆ ਮੁੱਢ ਆ। ਘਰ ਘਰ ਦੀਆਂ ਜੀ? ਘਰ ਘਰ ਦੀਆਂ, ਆਪਣੀਆਂ ਜ਼ਾਤੀ ਘਰ ਦੀਆਂ। ਤੇ ਬਾਜ਼ੀ ਜਿਹੜੀ ਲੱਗੀ ਆ ਤੁਹਾਡੀ ਮੁਖਾਲਫਾਂ ਨਾਲ, ਡੇਲੀ ਦੀ ਆ ਕਿ ਨਾਗਾ ਬਾਈ ਨਾਗਾ? ਇੱਕ ਬਾਜ਼ੀ ਜੀ, 2 ਨਾਗੇ। ਅੱਛਾ ਜੀ, ਹਾਂਜੀ, ਤੇ 10 ਬਾਜ਼ੀਆਂ ਮੁੱਢ, 15 ਬਾਜ਼ੀਆਂ, 15 ਬਾਜ਼ੀਆਂ ਮੁੱਢ, 10,000 ਜੀ, 10,000 ਮੁੱਢ ਆ। ਉਸ ਤੋਂ ਹਟ ਕੇ ਤੁਸੀਂ ਬਾਈ ਮੁਜੰਬਲ ਆਪਣਾ ਦੜਿਆਂ ਪੁਆਇੰਟਾਂ 'ਚ ਵੀ ਹਿੱਸਾ ਲਿਆ ਆਪਣਾ? ਦੜਿਆਂ ਜੀ ਅਡਾਵਾਗਤ 'ਚ ਛੱਡਦੇ ਰਹੇ ਜੀ, ਹਾਜੀ ਸਾਹਿਬ ਕੋਲ ਬੱਚਾ ਲੈ ਕੇ ਗਏ ਸੀ, ਪੱਲੀ ਸਾਫ਼ ਹੋਇਆ ਉਹ ਪੱਠਾ ਬਣਿਆ, ਦੜੇ ਰਖਾ ਤੇ ਅਡਾਵਾਗਤ 'ਚ। ਅੱਛਾ, ਪਹਿਲੇ ਦੜੇ 'ਚ 17 ਕਬੂਤਰ ਉੱਡੇ ਆ ਅਤੇ 1 ਕਬੂਤਰ ਦੇ ਨਾਲ ਬਰਾਬਰ ਹੋ ਗਿਆ ਸ਼ਾਮ ਟਾਈਮ 5:15 ਵਜੇ। ਅੱਛਾ ਜੀ, ਅਗਲਾ ਦੜਾ ਫਿਰ ਐਤਵਾਰ ਵਾਲੇ ਦਿਨ ਆਇਆ ਜੀ। ਹਾਂਜੀ, ਮੋੜ ਪੈ ਗਿਆ, ਹਾਈ ਸਾਹਿਬ ਨੇ ਦੱਸਿਆ ਮੋੜ ਆਪ ਹੀ ਖੁਦ ਲਾਇਆ ਉੱਥੇ ਘਰ। ਅੱਛਾ, ਪਹਿਲੇ ਦਿਨ ਵੀ ਹਾਈ ਸਾਹਿਬ ਦੀ ਗੋਲੀ ਲਾ ਕੇ, ਉਸਤਾਦ ਜ਼ੁਲਫਕਾਰ ਸਾਹਿਬ, ਹਾਂਜੀ, ਉਹਨਾਂ ਦੀ ਗੋਲੀ ਲਾ ਕੇ ਖੁਦ ਆਪ ਛੱਡਦਾ ਰਿਹਾ ਜੀ। ਹਾਂਜੀ, 3ਰ ਪੈ ਗਈ, 3ਰ 'ਚ ਵੀ ਰਾਤ ਨੂੰ 8:30 ਵਜੇ ਬੈਠਾ ਔਰ ਵਿਹੜੇ ਦਾ ਲੱਗਾ ਸੀ, ਰਾਤ ਉਹ ਲੱਗ ਹੀ ਹਨੇਰੇ 'ਤੇ ਗਿਆ ਸੀ। ਹਾਂਜੀ, 5 ਦੜੇ ਵਿਨ ਹੋਏ, 6ਵੇਂ ਦੜੇ ਦੇ ਵਿੱਚ ਗਰਾਊਂਡ 'ਚ ਕੋਈ ਕਬੂਤਰ ਲੈ ਕੇ ਨਹੀਂ ਆਇਆ ਜੀ। ਅੱਛਾ, ਮੁਖਾਲਫਾਂ ਨੂੰ ਸਾਰਿਆਂ ਨੂੰ ਫੋਨ ਕਰਕੇ ਕਬੂਤਰ ਫਿਰ ਕੱਟਿਆ ਕਿ ਕਿਸੇ ਦੀ ਕੋਈ ਹੈ, ਕੋਈ ਇਲਤਜਾ ਕੋਈ ਦੱਸੋ। ਸਹੀ, ਉਹਨਾਂ ਨੇ ਕਿਹਾ ਨਹੀਂ ਜੀ। ਕੋਈ ਹੋਰ ਤੁਸੀਂ ਸਾਡੇ ਵੇਖਣ ਵਾਲੇ ਵੀਰਾਂ ਨੂੰ ਕੋਈ ਮੈਸੇਜ ਦੇਣਾ ਹੋਵੇ ਤੁਸੀਂ? ਅੱਛਾ ਉਸਤਾਦ ਜੀ, ਉਹ ਜਿਹੜਾ ਬੱਚਾ ਬਾਈ ਮੁਜੰਬਲ ਹੁਣਾਂ ਲੁੱਟਦਾ ਰਿਹਾ ਵਾ, ਹਾਂਜੀ ਹਾਂਜੀ, ਉਹ ਕਿਹੜੇ ਕਬੂਤਰਾਂ 'ਚੋਂ ਸੀ ਉਸਤਾਦ ਜੀ? ਉਹ ਪਹਿਲੇ ਘਰ ਦੇ ਕਬੂਤਰ ਹੀ ਆ ਜੀ, ਅਤੇ ਬਾਬੇ ਅੰਮੀ ਕਿਆਂ ਵਾਲੇ ਕਬੂਤਰਾਂ 'ਚੋਂ ਮਾਦੀ ਸੀ ਜੀ ਸਾਡੇ ਕੋਲ। ਅੱਛਾ, ਤੀਜੇ ਚੌਥੀ ਜਗ੍ਹਾ 'ਤੇ, ਹਾਂਜੀ, ਅਤੇ ਕਬੂਤਰ ਸਾਡੇ ਘਰ ਦੇ ਸੀ ਜੀ। ਅੱਛਾ ਜੀ, ਉਹਨਾਂ 'ਚੋਂ ਹੀ ਆ ਸਾਰੇ ਜੀ, ਇਹ ਬਣੇ ਸਾਡੇ ਕੋਲ ਤੇ ਹੈਗੇ ਵੀ ਉਹੀ ਆ। ਹੁਣ ਜਿੰਨੇ ਕਬੂਤਰ ਆ ਉਸਤਾਦ ਜੀ, ਸਾਰੇ ਉਹਨਾਂ 'ਚੋਂ ਪਰ ਪੈਂਦਾ? ਉਹਨਾਂ 'ਚ ਹੀ ਪਰ ਪੈਂਦਾ ਜੀ, ਗਾਂ ਤੋਂ ਗਾਂ ਉਹਨਾਂ 'ਚ ਹੀ ਆ ਜੀ ਸਾਰੇ। ਬਿਲਕੁਲ ਜੀ,
ਉਹਨਾਂ 'ਚੋਂ ਇੱਕ ਬੱਚਾ ਆ ਮਾਈਓ ਗੁੱਜਰ ਬੈਠਾ ਜੀ, ਹਾਂਜੀ, ਇਹਦੇ ਘਰ ਜਿੱਤਿਆ ਸੱਤਵੇਂ ਦਿਨ ਜੀ। ਅੱਛਾ ਜੀ। ਅਤੇ ਇੱਕ ਸਾਡਾ ਸ਼ਾਗਿਰਦ ਫੌਤ ਹੋ ਗਿਆ ਜੀ, ਦੀਮਾ ਗੁੱਜਰ, ਛਿਆਹਟ ਚੱਕ ਦਾ, ਛਿਆਹਟ ਚੱਕ ਦਾ ਜੀ, ਹਾਂਜੀ। ਉਹਦੇ ਘਰੋਂ ਇਹਨਾਂ ਦਾ ਭਾਈ ਜਿੱਤਿਆ ਜੀ, ਤਕਰੀਬਨ ਚਾਰ ਤਿੰਨ ਕੁ ਚਾਰ ਤਰੇ ਜਿੱਤਿਆ ਜੀ ਉਹ, ਹਾਂਜੀ। ਅਤੇ ਇਹੀ ਕਬੂਤਰ ਆ ਸਾਡੇ ਕੋਲ ਸਾਰੇ ਜੀ, ਜਿਹੜੇ ਕੋਈ ਅੱਛੇ ਤਰੀਕੇ ਨਾਲ ਸਾਂਭ ਕਰਕੇ ਉਡਾ ਲੈਂਦੇ ਆ, ਚੰਗੇ ਉੜ ਜਾਂਦੇ, ਹਾਂਜੀ। ਅਤੇ ਅੱਛੇ ਕਬੂਤਰ ਆ ਬਾਬੇ ਆਮੀ ਕਹਿਣ ਵਾਲੇ, ਚਾਹੇ ਬੰਦੇ ਆ ਜੀ, ਬੰਦਿਆਂ ਦੀ ਅਕਲ ਕੰਮ ਆ, ਪਰਿੰਦਿਆਂ ਜ਼ਿਆਦੀ ਆ, ਅਤੇ ਇਹਨਾਂ ਕਬੂਤਰਾਂ ਦੀ ਅਕਲ ਜਿਹੜੀ ਆ ਨਾ ਜੀ ਜ਼ਿਆਦਾ ਆ। ਇੱਥੇ ਜਦੋਂ 100 ਬਾਜੀ ਉੜੀ ਆ ਨਾ ਜੀ, ਹਾਂਜੀ, ਅਤੇ ਸਾਡਾ ਜਿਹੜਾ ਮੁਖਾਲਫ ਨਹੀਂ ਆ, ਭਰਾ ਹੀ ਆ ਸਾਡਾ ਉਹ, ਹਾਂਜੀ, ਮਤਲਬ ਕਬੂਤਰਬਾਜ਼ੀ ਦੇ ਵਿੱਚ ਖਾਲਦ ਨਾਈ, ਅੱਛਾ ਜੀ, ਉਹ ਇਹ ਗੱਲ ਕਹਿੰਦਾ ਹੁੰਦਾ ਸੀਗਾ ਵੀ ਹਾਜੀ ਇਹ ਕਬੂਤਰ ਆ ਕਿ ਬੰਦਾ ਆ, ਹਾਂਜੀ, ਲੋਕਾਂ ਦੇ ਕਬੂਤਰ ਲੁਕ ਜਾਂਦੇ ਆ, ਦੋ ਦੋ ਤਿੰਨ ਤਿੰਨ ਘੰਟੇ ਟਾਈਮ ਕਟਾ ਦਿੰਦੇ ਸੀਗੇ, ਇਹ ਕਬੂਤਰ ਜਾਂਦਾ ਸੀ ਪੌਣੇ ਘੰਟੇ ਬਾਅਦ, ਅੱਧੇ ਘੰਟੇ ਬਾਅਦ ਅੱਧ ਚਾ ਕੇ ਦਿਖਾਲੀ ਦੇ ਕੇ ਫਿਰ ਲੁਕ ਜਾਂਦਾ ਸੀ, ਅਤੇ ਉਹਦਾ ਇਹਨੇ ਨਾਂ ਹੀ ਰੱਖ ਦਿੱਤਾ ਸੀ ਵੀ ਇਹ ਬੰਦਾ ਆ, ਕਬੂਤਰ ਨਹੀਂ ਹੈ। ਅਤੇ ਅਸੀਂ ਵੀ ਇਹਨਾਂ ਕਬੂਤਰਾਂ ਦੀਆਂ, ਉਹਨਾਂ ਦੇ ਘਰ ਦੇ ਕਬੂਤਰਾਂ ਦੀਆਂ ਵੀ ਬਾਜ਼ੀਆਂ ਦੇਖੀਆਂ ਆ, ਹਾਂਜੀ, ਬਾਬੇ ਆਮੀ ਕਹਿੰਦੇ ਆ ਉਹ ਬੰਦੇ ਹੀ ਸੀਗੇ, ਕਬੂਤਰ ਨਹੀਂ ਸੀ, ਬਿਲਕੁਲ ਜੀ, ਹਾਂਜੀ। ਐਸ ਅਸਲ ਕਬੂਤਰ ਜਿਹੜੇ ਆ ਨਾ ਜੀ, ਕੁੱਲ ਦੁਨੀਆ ਕਹੀ ਜਾਂਦੀ ਸਾਡੇ ਕੋਲ ਪੁਰਾਣੇ ਆ, ਪੁਰਾਣੇ ਉਹ ਆ, ਯੇ ਆ, ਵੋ ਆ, ਅਸਲ ਕਬੂਤਰ ਜਿਹੜੇ ਬਣੇ ਆ ਨਾ, ਇਹਨਾਂ ਵੱਡੇ ਸ਼ਿਕਾਰੀ ਜਿੰਨੇ ਕਹਿੰਦੇ ਅਸੀਂ, ਮਤਲਬ ਇਹ ਅਸਤਿਆਣਾ ਰੋਡ ਜਿਹੜਾ ਨਾ ਜੀ, ਜੜ੍ਹਾਂ ਵਾਲੇ ਤੋਂ ਸਤਿਆਣੇ ਨੂੰ ਜਿਹੜੀ ਰੋਡ ਆ, ਹਾਂਜੀ, ਬਾਈ ਚੱਕ ਤੋਂ ਲੈ ਕੇ ਨਾ ਜੀ, ਹਾਂਜੀ, 38 ਤੱਕ ਇਹੀ ਕਬੂਤਰ ਅੱਛੇ ਆ, ਇੱਥੋਂ ਹੀ ਇਹ ਲੋਕ ਲੈ ਕੇ ਗਏ ਆ। ਇਹਨਾਂ ਦੀ ਹਿਸਟਰੀ ਕੱਢ ਲਓ ਜਾਂ ਇਹਨਾਂ ਲੋਕਾਂ ਕੋਲ ਪੁੱਛ ਲਓ, ਬਿਲਕੁਲ, ਇਹ ਕਬੂਤਰ ਆਏ ਕਿੱਥੋਂ ਆ, ਬਣੇ ਕਿੱਥੋਂ ਆ, ਇੱਥੋਂ ਹੀ ਬਣੇ ਆ ਜੀ ਕਬੂਤਰ। ਜਿੰਨੇ ਵੀ ਉਸਤਾਦ ਜੀ, ਤੁਹਾਡੇ ਕਹਿਣ ਦਾ ਮਤਲਬ ਆ ਕਿ ਪਾਕਿਸਤਾਨ 'ਚ ਕਬੂਤਰ ਖਿਲ ਰਹੇ ਆ, ਇੱਧਰੋਂ ਖਿਲ ਰਹੇ ਆ, ਇੱਥੋਂ ਆ ਸਤਿਆਣੇ ਵਾਲੀ ਪੱਟੀ 'ਚੋਂ ਹੀ ਖਿਲ ਰਹੇ ਆ ਜੀ, ਬਿਲਕੁਲ ਜੀ, ਹਾਂਜੀ। ਬਾਬੇ ਆਮੀ ਕਿਆਂ ਵਾਲੇ 26 ਚੱਕ ਦਾ ਬਾਬਾ ਸਲੇਮਾਨ ਹੁੰਦਾ ਸੀ ਜੀ, ਹਾਂਜੀ, ਉਹਦੇ ਕਬੂਤਰ 86 ਵਾਲੇ, ਮਨੀਰੇ ਵਾਲੇ ਕਬੂਤਰ, ਇਹ ਸਾਰੇ ਇੱਧਰੋਂ ਹੀ ਗਏ ਕਬੂਤਰ, ਤੇ ਜਾ ਕੇ ਲੋਕਾਂ ਕੋਲ ਬਣੇ ਆ ਜੀ, ਗਾਂ ਆਪਣੇ ਉਹਨਾਂ ਦੇ ਵਿੱਚ ਪਾਏ ਆ ਕਬੂਤਰ, ਹੋਰ ਅੱਛੇ ਬਣ ਗਏ, ਹੋਰ ਅੱਛੇ ਬਣ ਗਏ, ਹਾਂਜੀ। ਲੇਕਿਨ ਇਹ ਜਿਹੜੇ ਕਬੂਤਰ ਸੀ ਨਾ, ਇਹਨਾਂ ਦਾ ਇੱਕ ਪਾਕਿਸਤਾਨ 'ਚ ਨਾਂ ਸੀ, ਬਿਲਕੁਲ ਉਸਤਾਦ ਜੀ। ਅਤੇ ਇੱਕ ਵਾਕਿਆ ਤੁਹਾਨੂੰ ਮੈਂ ਦੱਸਦਾ ਜੀ, ਮੇਰਾ ਸ਼ਾਗਿਰਦ ਸੀ ਸਾਹੀਵਾਲ ਦਾ, ਹਾਂਜੀ, ਉਹ ਕਹਿੰਦਾ ਜੀ ਬਾਬਾ ਆਮੀ ਉੱਥੇ ਕਬੂਤਰ ਲੈ ਕੇ ਗਿਆ, ਅਤੇ ਉਹਦਾ ਉਸਤਾਦ ਸੀਗਾ ਕਸ਼ਮੀਰ ਦਾ ਜੀ, ਸਾਹੀਵਾਲ ਉਸਤਾਦ ਜੀ ਲੈ ਕੇ ਗਏ, ਬਾਬਾ ਆਮੀ ਸਾਹੀਵਾਲ ਲੈ ਕੇ ਗਿਆ ਕਬੂਤਰ, ਤਾਂ ਉਹਦਾ ਉਸਤਾਦ ਸੀਗਾ ਕਸ਼ਮੀਰੀ। ਅੱਛਾ ਜੀ। ਉਹਨੇ ਕਿਹਾ ਯਾਰ ਬਾਬਾ ਕੋਈ ਨਸਲੀ ਲੱਗਦਾ, ਲੇਕਿਨ ਰੁਲਿਆ ਆ, ਹਾਂਜੀ। ਅਤੇ ਉਹਨੂੰ ਆਵਾਜ਼ ਮਾਰੀ, ਉਹਨੇ ਚਾਹ ਸ਼ਾਹ ਪਲਾਈ, ਪਲਾ ਪਲੂ ਕੇ ਉਹਨੂੰ ਪੁੱਛਿਆ, ਉਹਨੇ ਕਿਹਾ ਪੁੱਤਰ ਉਹ ਦੜਾ ਤੁਸੀਂ ਰੱਖ ਲਿਆ ਵਾ, ਲੈ ਕੇ ਕਬੂਤਰ ਮੈਂ ਆ ਗਿਆ, ਪਰ ਜਿੱਤਣਾ ਮੇਰਾ ਹੀ ਆ। ਉਹਨੇ ਕਿਹਾ ਬਾਬਾ ਜੀ ਇਹ ਕੀ ਗੱਲ? ਉਹਨੇ ਕਿਹਾ ਸ਼ਾਮ ਨੂੰ ਦੇਖ ਲਿਓ, ਉਹੀ ਗੱਲ ਹੋਈ, ਬਾਬਾ ਜੀ ਦਾ ਜਿੱਤਿਆ ਸ਼ਾਮ ਨੂੰ, ਪਹਿਲੇ ਦਿਨ ਜਿੱਤ ਗਿਆ ਸੀ। ਅਤੇ ਇਹ ਜਿਹੜੇ ਲੋਕ ਸੀਗੇ ਨਾ ਜੀ, ਪੁਰਾਣੇ ਬੇਲੀ, ਇਹਨਾਂ ਨੂੰ ਇਤਮਾਦ ਹੁੰਦਾ ਸੀ ਕਬੂਤਰਾਂ ਉੱਤਰ। ਸਾਡੇ ਪਿੰਡ ਦਾ ਬਾਬਾ ਨਵਾਬ ਸੀਗਾ ਨਾ ਜੀ, ਇੱਕ ਕਬੂਤਰ ਉਹ ਬਾਹਰ ਜਾ ਕੇ ਛੱਡ ਦਿੰਦਾ ਸੀ, ਜਿਹੜੇ ਕਦੀ ਵੀ ਕਬੂਤਰ ਵੱਲ ਨੂੰ ਨਹੀਂ ਦੇਖਦਾ ਸੀ। ਆ ਜਾਂਗਲੀਆਂ ਦੇ ਪਿੰਡਾਂ 'ਚ ਸ਼ੌਕ ਹੁੰਦਾ ਸੀ ਜ਼ਿਆਦਾ, 27-26 ਇੱਧਰ ਅੱਗੇ ਪਿੱਛੇ ਜਾ ਕੇ ਮੰਜੀ ਉਹਨਾਂ ਨੇ ਕਹਿਣਾ ਮੇਰੀ ਛਾਵੇਂ ਡਾ ਦਿਓ ਕਿਤੇ, ਹਾਂਜੀ, ਜਦੋਂ ਮੇਰਾ ਨਾਂ ਦਿਸਿਆ ਉਦੋਂ ਮੈਨੂੰ ਤੁਸੀਂ ਠਾਲਣਾ। ਅਤੇ ਕਬੂਤਰ ਹਾਰਦਾ ਸੀ, ਜਿੱਤਦਾ ਸੀ, ਹਾਰ ਜਿੱਤ ਉੱਥੇ ਕਰਾਉਂਦਾ ਸੀ, ਬਿਲਕੁਲ। 100 ਕਬੂਤਰ ਉੱਡਦਾ ਸੀ, 100 ਕਬੂਤਰ 'ਚੋਂ ਆਪਣਾ ਕਬੂਤਰ ਪਛਾਣ ਲੈਂਦਾ ਸੀ ਵੀ ਆਹ ਮੇਰਾ ਕਬੂਤਰ, ਕਿਸੇ ਨੇ ਫੜਿਆ ਮੇਰੇ ਕਬੂਤਰ ਦਾ, ਗਾਂ ਨਸਲ ਆ, ਇੱਦਾਂ ਦੇ ਸ਼ਿਕਾਰੀ ਸੀ। ਅੱਛਾ, ਆਪਾਂ ਗੱਲ ਕਰਦੇ ਸੀ ਡਾਕਟਰ ਸਾਹਿਬ ਆਪਣਾ ਬੱਚੇ ਵਾਲੀ, ਤੁਸੀਂ ਦੱਸ ਰਹੇ ਸੀ ਹਿਸਟਰੀ ਸਾਨੂੰ, ਹਾਂਜੀ, ਉਹਦੇ ਮਤਲਬ ਗੱਲ ਥੋੜ੍ਹੀ ਜਿਹੀ ਰੋਗੀ ਸੀ, ਉਹ ਕਲੀਅਰ ਕਰਿਓ ਥੋੜ੍ਹੀ ਜਿਹੀ ਤੁਸੀਂ। ਉਹਨਾਂ ਦੇ ਬਾਰੇ ਇਹ ਆ ਕਿ ਜਿਹੜਾ ਮੈਂ ਕਬੂਤਰ ਦੱਸ ਰਿਹਾ ਸੀ, ਮੇਰਾ 5 ਦੜੇ ਵਿਨ ਹੋਇਆ, ਹਾਂਜੀ, ਉਹਦੇ ਹੀ ਗਾਂ ਪੱਠਿਆਂ ਨੇ ਵੀ ਬੜੇ ਪਰਵਾਸ 'ਚ ਬਹੁਤ ਅੱਛੀ ਦਿੱਤੀ। ਅੱਛਾ ਜੀ। 3rd-4th 'ਚ ਪਹਿਲੇ ਦਿਨ ਵੀ ਬਹੁਤ ਉੱਡਦੇ, ਹਾਂਜੀ, ਉਹਦੇ ਬੱਚੇ ਦੇ ਨਾਲ ਵੀ ਅਸੀਂ 4 ਬਾਜ਼ੀਆਂ ਮੁੜ ਕੇ ਵਿਨ ਹੋਏ ਉਸ ਤੋਂ ਅਗਲੇ ਸਾਲ ਸੀਜ਼ਨ 'ਤੇ। ਅੱਛਾ ਜੀ, ਹਾਂਜੀ, ਬਹੁਤ ਅੱਛੇ ਕਬੂਤਰ ਆ ਜੀ ਇਹ। ਅਤੇ ਬਾਕੀ ਕੁਛ ਹੋਰ ਸਾਡੇ ਵੀਰ ਨੇ ਕੋਈ ਮੈਸੇਜ ਦੇਣਾ ਹੋਵੇ? ਹਾਂਜੀ ਭਾਈ ਜਾਨ, ਹਾਂਜੀ ਵੀਰ ਜੀ, ਕੋਈ ਤੁਸੀਂ ਕਿਸੇ ਆਪਣਾ ਵੀਰ ਨੂੰ ਮੈਸੇਜ ਕੋਈ ਦੇਣਾ ਹੋਵੇ? ਹਾਂਜੀ, ਮਾਸ਼ਾਅੱਲਾ ਜੀ, ਸਾਡੇ ਵੀਰ ਆ ਜੀ, ਰਾਣਾ ਸਜਾਦ ਉਰਫ ਸ਼ੀਦੂ, 6 ਚੱਕ ਤੋਂ, ਅੱਛਾ ਜੀ, ਸਾਊਦੀ ਅਰਬ ਰਹਿੰਦੇ ਆ ਜੀ ਉਹ, ਅਤੇ ਮਾਸ਼ਾਅੱਲਾ ਬਹੁਤ ਅੱਛਾ ਸ਼ੌਕ ਆ ਜੀ ਉਹਨਾਂ ਦਾ, ਹਾਂਜੀ, ਬਹੁਤ ਹਾਈ ਕੁਆਲਿਟੀ ਨਾਲ ਸ਼ੌਕ ਕਰਕੇ ਗਏ ਆ ਐਤਕੀ ਵੀ ਉਹ, ਅਤੇ ਦੁਬਾਰਾ ਵੀ ਇਨਸ਼ਾਅੱਲਾ ਕਹਿੰਦੇ ਵੀ ਸ਼ੌਕ ਅੱਛਾ ਕਰਾਂਗੇ। ਅੱਛਾ ਜੀ, ਕਾਫੀ ਦੜੇ ਬਾਜ਼ੀਆਂ ਪੁਆਇੰਟ ਉਹ ਜਿੱਤੇ ਆ, ਮੋਟਰਸਾਈਕਲ ਦੇ ਵੀ ਜਿੱਤੇ ਆ, ਅਤੇ ਸਾਡੇ ਵੱਲੋਂ ਉਹਨੂੰ ਸਲਾਮ ਆ ਜੀ, ਸਾਡੇ ਵੀਰ ਆ, ਬਸ ਅਸੀਂ ਉਹਨਾਂ ਵਾਸਤੇ ਇਹੀ ਕਹਿਣਾ ਚਾਹੁੰਦੇ ਹਾਂ ਜੀ ਕਿ ਅੱਲਾ ਪਾਕ ਉਹਨਾਂ ਦੀ ਤੰਦਰੁਸਤੀ ਰੱਖੇ ਜੀ। ਹਾਂਜੀ, ਠੀਕ ਆ ਦੋਸਤੋ, ਮਾਸ਼ਾਅੱਲਾ, ਅਸੀਂ ਆਪਣਾ ਨੈਕਸਟ ਕਿਸੇ ਅੱਛੇ ਉਸਤਾਦ ਦਾ ਇੰਟਰਵਿਊ ਲੈ ਕੇ ਤੁਹਾਡੀ ਖਿਦਮਤ 'ਚ ਹਾਜ਼ਰ ਹੋਵਾਂਗੇ। ਮੈਨੂੰ ਦਿਓ ਇਜਾਜ਼ਤ, ਅੱਲਾ ਹਾਫਜ਼।
हाँ जी दोस्तों माशाल्लाह उस्ताद हुणा दे मेन कबूतर आ जी वीडियो उस्ताद जी दूसरी अख दा शौक करवायो पल्ला खोलियो उस्ताद जी दूसरा उस्ताद जी खोलियो पल्ला पंजे दिखाए उस्ताद जी फिर आ मुंडा जी एदे को सतवें दिन एदा बच्चा जित्या जी अच्छा जी ਫਿਰ ਉਹ ਜਿਹੜਾ ਮੁੰਡਾ ਸਾਡਾ ਸ਼ਗਿਰਦ ਫੌਤ ਹੋ ਗਿਆ ਜੀ ਹਾਂਜੀ ਚਾਰ ਚੱਕਾਂ ਦੀ ਮਾਂ ਗੁਜਰ ਦੀ ਹਾਂਜੀ ਉਹਦੇ ਕੋਲ ਜਿਹੜਾ ਪੱਠਾ ਜਿਹੜਾ ਜੀ ਚਾਰ ਦਾੜੀ ਜਿੱਤਿਆ ਜੀ ਅੱਛਾ ਸਾਹਿਬ ਜੀ ਜਿੰਨੀ ਵੀ ਤੁਹਾਡੇ ਕੋਲ ਅੱਗੇ ਨਸਲ ਆ ਇਸ ਕਬੂਤਰ ਦੀ ਹੋਈ ਆ ਜੀ ਬਰੀਡ ਆ ਇੱਕ ਦੋ ਹੋਰ ਕਬੂਤਰ ਆ ਜੀ ਵਿੱਚ ਉਹਨਾਂ ਦੀ ਠੀਕ ਹੋ ਗਿਆ ਜੀ ਇਹਦੀ ਵਾਰੀ ਨਹੀਂ ਆਈ ਲੇਕਿਨ ਦਿਨ ਮਾਰਦਾ ਰਿਹਾ ਜੀ ਇਹਦੀ ਬੱਚਾ ਹੁੰਦਾ ਚਾਰ ਚ ਅੱਛਾ ਸਾਹਿਬ ਜੀ ਇਹਦਾ ਅੱਖਾਂ ਫੜ ਕੇ ਸ਼ੋਅ ਕਰਵਾਇਆ ਉਸਤਾਦ ਜੀ ਇਹਦਾ दूसरी अख का कराया उस्ताद जी शाह एदा की रिजल्ट आ उस्ताद जी ये इदी वारी नहीं आई जी दिन ही मारदा सी ये पट्ठा जी ऐतकी 2023 जी जदों छड्या रात नूं बैठा जी पल्ला देखो एदा माशाल्लाह जी दोस्तो ਪੰਜਿਆਂ ਦਾ ਉਸਤਾਦ ਜੀ ਕਰਵਾਇਆ ਸ਼ੌਕ ਇਧਰੋਂ ਤੱਤੀ ਹਵਾ ਆਈ ਜਾਂਦੀ ਠੰਡੀ ਨਹੀਂ ਅੱਛਾ ਉਸਤਾਦ ਜੀ ਇਹਦਾ ਕੀ ਕਿਰਦਾਰ ਆ ਉਸਤਾਦ ਜੀ ਇਹਦੇ ਪੱਠੇ ਦੀ ਪੱਠੀ ਆ ਗਾ ਜੀ ਸ਼ਾਖ ਹੈ ਦੇ ਜੀ ਹਾਂ ਸ਼ਾਖ ਇਹਦੀ ਪੱਠੇ ਦੀ ਪੱਠੀ ਆ ਜੀ ਇਹ ਉਸਤਾਦ ਜੀ ਬੱਚਿਆਂ ਵਾਲੀ ਹੈ ਜਾਂ ਅੜਾਈ ਸੀ ਇਹ ਬੱਚਿਆਂ ਵਾਲੀ ਆ ਅੜਾਈ ਵੀ ਆ ਜੀ ਬਹੁਤ ਅੱਛੀ ਆ ਰਿਜ਼ਲਟ ਆ ਇਹਦਾ ਜੀ ਪੱਲੇ ਦਾ ਸ਼ੌਕ ਕਰਾਇਆ ਉਸਤਾਦ ਜੀ ਠੀਕ ਆ ਜੀ ਲੱਤਾਂ ਦਾ ਉਸਤਾਦ ਜੀ उरला खोलो उस्ताद जी पल्ला पंजे दिखाओ उस्ताद जी दोस्तों माशाल्लाह उस्ताद हुणा ने इंटरव्यू च अगे गल कीती सी के अकलमंद कबूतर दी पहचान हाँ जी उस्ताद जी ए देखो जी इहदी अख देखो माशाल्लाह जी पूरा नूर इहदा देखो जी अख दा इंशाल्लाह ताला रात नूं 12 वी वज्जणगे ते घर ही बहणगे जी ਜਿਹੜੇ ਉਸਤਾਦ ਜੀ ਨਹੀਂ ਬਹਿੰਦੇ ਘਰ ਉਹਦੇ ਅੱਖ ਦਾ ਹੀ ਰੌਲਾ ਹੁੰਦਾ ਜੀ ਅੱਖ ਦਾ ਜਿਹੜਾ ਨੂਰ ਆ ਨਾ ਜੀ ਉਹ ਫਟਦਾ ਆ ਜੀ ਉਹਦਾ ਉਹ ਫਿਰ ਸ਼ਾਮ ਨੂੰ ਪਿਛਲੇ ਟਾਈਮ ਨੂੰ ਲੰਮਾ ਹੋ ਜਾਂਦਾ ਕਬੂਤਰ ਤੇ ਉਹ ਨਹੀਂ ਬਹਿੰਦਾ ਘਰ ਇਹ ਕਬੂਤਰ ਰਾਤ 10 ਵੱਜਣਗੇ 12 ਵੱਜਣਗੇ 1 ਵੱਜੂਗਾ ਇਨਸ਼ਾਅੱਲਾ ਘਰ ਹੀ ਬਹਿਣਗੇ ਬਿਲਕੁਲ ਜੀ ਤੇ ਉਹ ਸਾਡੇ ਬਹਿੰਦੇ ਵੀ ਆ ਜੀ ਹਾਂਜੀ ਇਨਸ਼ਾਅੱਲਾ ਤਾਲਾ ਉਸਤਾਦ ਨੇ हां जी दोस्तों आ माशाल्लाह उस्ताद हुणा दा लाडला शगिरदा जी ताजू गुजर
ਤੇ ਹਾਂਜੀ ਵੀਰ ਜੀ ਕੋਈ ਮੈਸੇਜ ਦੇਣਾ ਹੋਵੇ ਤੁਸੀਂ ਕਿਸੇ ਵੀਰ ਨੂੰ ਕੋਈ ਕਬੂਤਰ ਬਾਜੀ ਦੇ ਮੁਤਲਕ ਇਹ ਵੀ ਜਿੱਤਿਆ 104 ਚ ਦੋ ਦੜੇ ਕਰਾਸ ਕਰਾਈ ਪੱਠੀ ਲਾਲ ਸੀ ਨਿਕਲੀ ਇੱਕ ਉਹ ਮੋਰਚ ਜਿੱਤੀ ਇੱਕ ਪੰਜਵੇਂ ਦਿਨ ਜਿੱਤੀ ਉਹ ਵੀ ਇਹਨੇ ਬੱਚਾ ਭੇਜਿਆ ਸੀ ਤੇ ਕੁਛ ਕਬੂਤਰ ਆਪਾਂ ਹਾਜੀ ਸਾਹਿਬ ਕੋਲ ਲਏ ਨੇ ਬਿਲਕੁਲ ਜੀ ਦੂਸਰੀ ਅੱਖ ਦਾ ਕਰਾ ਪੱਲਾ ਖੋਲੇ ਹੋਏ ਦਾ ਉਸਤਾਦ ਜੀ ਆ ਵੀ ਆਪਣਾ ਡਾਉਣ ਲਈ 2024 ਚ ਨਹੀਂ ਜੀ ਦੋਸਤੋ ਮਾਸ਼ਾਅੱਲਾ ਪੱਲਾ ਵਾ ਤੇ ਆ ਦੁੰਬ ਦਿਖਾਇਓ ਜੀ ਮਾੜੀ ਜੀ ਕਨੀਆਂ ਥੱਲੇ ਕਰਕੇ ਏਦਾਂ ਪੰਜਿਆਂ ਦਾ ਸ਼ੌਕ ਕਰਾਇਓ ਠੀਕ ਹੋ ਜੀ ਆਹ ਇੱਧਰ ਆਪਣਾ ਡਾਕਟਰ ਸਾਹਿਬ ਸ਼ੌਕ ਕਰਵਾਉਣਗੇ ਜੀ ਤੁਹਾਨੂੰ ਇੱਕ ਕਬੂਤਰੀ ਆ ਉਸਤਾਦ ਜੀ ਕਬੂਤਰੀ ਆ ਦੂਜੀ ਅੱਖ ਦਾ ਦੂਸਰੀ ਅੱਖ ਦਾ ਕਰਵਾ ਪੱਲਾ ਪੁੱਲਾ ਪੱਲਾ ਖੁੱਲਿਓ ਦੂਸਰਾ ਖੋਲਿਓ ਪੱਲਾ ਜੀ ਹਾਂਜੀ ਦੁੰਬ ਦਾ ਕਰਾਇਓ ਸ਼ੌਕ ਦੁੰਬ ਦਾ ਕੰਨੀਆਂ ਥੱਲੇ ਕਰਕੇ ਨਾ ਏਦਾਂ ਨਹੀਂ ਡਾਕਟਰ ਪੰਜਿਆਂ ਦਾ ਸ਼ੌਕ ਠੀਕ ਹੋ ਬੱਤੀਆਂ ਬਾਲੋ ਜੀ ਕਾਹਦੀਆਂ ਬੱਤੀਆਂ ਬਾਲਣੀਆਂ ਬਲਗੀਆਂ ਓਦਾਂ ਹੀ ਗੇ ਕਬੂਤਰ ਸਾਹਿਬ ਜੀ ਸਾਰੇ ਉੱਡਣ ਵਾਲੇ ਆ ਜਾਂ ਇਹ ਵੀ ਵਿੱਚ ਜੋੜੇ ਵਾਲੇ ਆ ਪੱਲੀ ਸਾਫ ਆ ਜੀ ਵਿੱਚ ਉੱਡਣੇ ਵਾਲੇ ਵੀ ਹੈ ਅੱਛਾ ਜੀ ਠੀਕ ਹੋ ਗਿਆ ਜੀ